ਖੋਪਰੀਆਂ ਲਵਾਈਆਂ ਬੰਦ ਬੰਦ ਕਟਾਏ ਉੱਠੀਆਂ ਖਲਾ ਲਵਾਈਆਂ ਉੱਠੀਆਂ ਖਲਾ ਇਹਨਾਂ ਦੀਆਂ ਲਾਈਆਂ ਉਲਟੇ ਲਟਕਾ ਕੇ ਫਿਰ ਉਹਨਾਂ ਦੀ ਇਹ ਜਿਹੜੀ ਚਮੜੀ ਹੈ ਇਸ ਨੂੰ ਕਿਵੇਂ ਨਿਕਾਲਿਆ ਗਿਆ ਜਿਹਨਾਂ ਦੀ ਇਸ ਤਰ੍ਹਾਂ ਖਲੜੀ ਚਮੜੀ ਉਤਾਰੀ ਗਈ ਉਹ ਵੀ ਭਾਈ ਮਨੀ ਸਿੰਘ ਦੇ ਨਾਲ ਸਨ ਆਗੋ ਸਾਹਿਬ ਨਾਲ ਦੱਸਿਆ ਆਪਾਂ ਵਿਚਾਰਾਂਗੇ ਆਓ ਪਹਿਲਾਂ ਸ਼ਬਦ ਸਮਝ ਜੋ ਤੋਂ I don't know.
फिर गुरु घर की सेवा जने गुरु गोविंद सिंह जी महाराज गुरगद्दी पे विराजमान हैं। सेवा चलती रही 7 साल की उम्र तो रहे गुरु हर राय साहब को लेके 10वें पातशाह तक गुरु सरदार की हजूरी मिली। इतने बटे कहा भाई मनी सिंह जी आपको सतनाम सिंह पता नहीं कितने के जन्मां दे जप दा पाउणगे भाई मनी सिंह जिस वेले गुरु गोबिंद सिंह जी महाराज ने खालसा पंथ सजिया ते भाई मनी सिंह ने अमृत छकिया मनिया तो मनी सिंह सज गए आपको सतनाम सिंह। जिस वेले गुरु गोबिंद सिंह जी महाराज आनंदपुर साहब तो पौंटा साहब गए और इतने बाबा राम राय ने कुछ हसाद भी आए। एक बड़ा दोस्त सी उन्हें गुरु गोविंद सिंह जी महाराज बारे कुछ माड़ा वचन गया भाई मनी सिंह को बर्दाश्त ना होया गुरु की निंदा सुने ना कान खंडा मारिया ते दो टुकड़े कर देते आपको सतनाम नाम से गुरु का नाम गुरु नाम कितना और कोई मकसद ही नहीं चाहिए। घर भी है परिवार भी ने बच्चे भी ने पर जीवन गुरु के लिए है समा के प्यार आनंदपुर साहब का किला चढ़िया गुरु गोविंद सिंह जी महाराज ने ते भाई मनी सिंह कुछ सिंघा के नाल माता सुंदर कौर जी जिन्हों ने प्यार नाल माता सुंदरी नाम ले ते माता साहिब कौर जिन्हों ने खालसे की माता दोनों मातावां के नाल आनंदपुर साहब का जिस वेले पहाड़ी राज ने मुगल फौजा ने हमला किया भाई मनी सिंह कुछ सिंघा नाल मातावां नूं लै के दिल्ली आ गया सतगुरां दा दरबार विच चल गया। चमकौर साहब की जंग हुई साहिबजादे शहीद नीहां विच छोटे साहिबजादे चिणे गए माता गुजरी भी शहीद हो गए ते गुरु गोबिंद सिंह जी महाराज कई जगह रुकदे संगतां तों बातदे होए दमदमा साहब आए जिहड़ा पंजां तख्तां विच इक तख्त है आपको सतनाम सिंह साबू की दिल वड्डी में जा और इत्थे भाई मनी सिंह जी का फिर मेल होया। इत्थे सतगुरां दीआं बंदनियां माता सुंदर कौर माता साहिब कौर भी आई हुण कुछ समा आराम का है। गुरु ग्रंथ साहब जी महाराज की पीठ उदो आदि ग्रंथ कहते सन ढीक बलियां के कोल सी है गुरु परिवार विच ने पर गुरु घर के विरोधी है। गुरु गोबिंद सिंह जी महाराज ने सिख भेजे करतारपुर जेड़ा जलंधर के कोल पर केवल ने आदि ग्रंथ नहीं कहने लगे जे गुरु बोल रहे थे आपे बाणी उचार लो आपको सतनाम सिंह। भाई मनी सिंह के जीवन की विचार कर रहे हैं शहीदी अपना बात सुनिए की किया क्यों अरदास जगया जाता बंद बंद कटवाए आपको सतनाम सिंह। जिसरे गुरु गोबिंद सिंह जी महाराज को सुनिया मिलिया ਤੀਰ ਬਲੀਆਂ ਨੇ ਕਹਿ ਦਿੱਤਾ ਸੀ ਆਦ ਗ੍ਰੰਥ ਨਹੀਂ ਦੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਓਂਕਾਰ ਤੋਂ ਲੈ ਕੇ ਬਾਣੀ ਉਚਾਰਨੀ ਸ਼ੁਰੂ ਕੀਤੀ ਭਾਈ ਮਨੀ ਸਿੰਘ ਲਿਖਾਰੀ ਬਣੇ ਆਪੋ ਸਤਨਾਮ ਨਾਲ ਸ਼ਹੀਦ ਬਾਬਾ ਦੀਪ ਸਿੰਘ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਓਂਕਾਰ ਤੋਂ ਲੈ ਕੇ ਸੰਪੂਰਨ गुरु ग्रंथ साहब जी की बाणी उच्चारण की थी आपको सतनाम श्री। पहला गुरु तेग बहादुर साहब की बाणी उसे दर्ज नहीं सी
ये वाणी गुरु गोविंद सिंह जी महाराज ने दरबार जी करवाए। गुरु ग्रंथ साहब जी महाराज की एक जी पीढ़ी लिखी भाई मनी सिंह ने लिखी आपको सतनाम ते गुरु गोविंद सिंह जी महाराज ने संपूर्ण गुरु ग्रंथ साहब जी की वाणी दोबारा उच्चार की। ਇੱਥੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਂਦੇੜ ਸੱਚਖੰਡ ਹਜ਼ੂਰ ਸਾਹਿਬ ਪਹੁੰਚੇ। ਭਾਈ ਮਨੀ ਸਿੰਘ ਮਾਤਾਵਾਂ ਨੂੰ ਲੈ ਕੇ ਕਾਫੀ ਸਮੇਂ ਬਾਅਦ ਜਦੋਂ ਸਤਿਗੁਰ ਜੋਤੀ ਜੋਤ ਸਮਾ ਗਿਆ ਹਜ਼ੂਰ ਸਾਹਿਬ ਮਾਤਾਵਾਂ ਨੂੰ ਲੈ ਕੇ ਫਿਰ ਦਿੱਲੀ ਭਾਈ ਮਨੀ ਸਿੰਘ ਪਰ ਮਾਤਾਵਾਂ ਦੀ ਸੇਵਾ ਚ ਰਹੀ ਦਿੱਲੀ ਦੀਆਂ ਸੰਗਤਾਂ ਦਰਸ਼ਨ ਕਰਦੀਆਂ ਰਹੀਆਂ। ਇਧਰ ਪੰਜਾਬ ਦੇ ਹਾਲਾਤ ਬਦਲਣੇ ਸ਼ੁਰੂ ਹੋਏ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੱਚਖੰਡ ਨਾਂਦੇੜ ਹਜ਼ੂਰ ਸਾਹਿਬ ਪੰਜਾਬ ਭੇਜਿਆ ਤੇ ਦੁਸ਼ਮਣਾਂ ਦਾ ਨਾਸ਼ ਕਰ ਮਜ਼ਲੂਮਾਂ ਦੀ ਧਰਮ ਦੀ ਰੱਖਿਆ ਕਰੋ। ਇਹ ਇਤਿਹਾਸ ਬਹੁਤ ਆਪਾਂ ਕੇਂਦਰ ਜ਼ਿਆਦਾ ਨਹੀਂ ਜਾਣਾ ਕੇਵਲ ਟੋਕ ਮਾਤਰ ਸੰਕੇਤ। ਬਾਬਾ ਬੰਦਾ ਸਿੰਘ ਬਹਾਦਰ ਨੇ 7 ਸਾਲ ਪੰਜਾਬ ਦੇ ਵਿੱਚ ਤੂਫਾਨ ਉਠਾਈ ਰੱਖਿਆ ਮੁਗਲਾਂ ਨੂੰ ਚੈਨ ਨਹੀਂ ਲੈਣ ਦਿੱਤਾ। ਆਪੋ ਸਤਨਾਮ ਸ੍ਰੀ ਵਾਹਿਗੁਰੂ ਸਰਹੱਦ ਫਤਿਹ ਕੀਤੀ ਸਾਹਿਬਜ਼ਾਦੇ ਦੀ ਸ਼ਹੀਦੀ ਦਾ ਬਦਲਾ ਲਿਆ। ਸਰਹੱਦ ਦਾ ਜਿਹੜਾ ਨਵਾਬ ਹੈ ਵਜ਼ੀਰ ਖਾਨ ਉਸ ਨੂੰ ਉਹਦੇ ਸਾਥੀਆਂ ਨਾਸ਼ ਕਰ ਦਿੱਤਾ ਟੋਕਰੇ ਹੋਵੇ ਔਰ ਕੇਸਰੀ ਨਿਸ਼ਾਨ ਸਾਹਿਬ ਸਰਹੱਦ ਤੇ ਚਲਾਇਆ ਜਿੱਥੇ ਮੁਗਲ ਰਾਜ ਦਾ ਝੰਡਾ ਝੁਲਦਾ ਸੀ। ਆਪੋ ਸਤਨਾਮ ਸ੍ਰੀ ਫਤਿਹ ਕਰਕੇ ਖਾਲਸੇ ਰਾਜ ਦਾ ਪਹਿਲਾ ਸਿੱਕਾ ਬਾਬਾ ਬੰਦਾ ਸਿੰਘ ਬਹਾਦਰ ਨੇ ਜਾਰੀ ਕੀਤਾ। ਆਪੋ ਸਤਨਾਮ ਸ੍ਰੀ ਪਰ ਆਪਣੇ ਨਾਮ ਤੇ ਨਹੀਂ ਗੁਰੂ ਨਾਨਕ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਸਤ। ਫਿਰ ਜਿਸਨੇ ਬਾਬਾ ਬੰਦਾ ਸਿੰਘ ਬਹਾਦਰ ਪਕੜੇ ਗਏ ਹਿੰਦੁਸਤਾਨ ਦੇ ਬਾਦਸ਼ਾਹ ਪਹਾੜੀ ਮੁਗਲਾਂ ਦੀਆਂ ਫੌਜਾਂ ਸਾਰੇ ਵੱਡੇ ਹੋ ਗਏ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਜਿੱਥੇ ਮਾਰੋ ਗਏ ਹੈ ਉਹ ਦਮਿਆਰ ਦੇ ਕੋਲ 700 ਸਿੰਘਾਂ ਸਮੇਤ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਸਮਾਂ ਸੀ ਸਿੰਘਾਂ ਵਾਸਤੇ ਬੜਾ ਹੀ ਔਖਾ ਸੀ ਬੜਾ ਘਾਟਾ ਮੌਕਾ। ਸਿੰਘ ਜਿਹੜੇ ਸਨ ਬਹੁਤੇ ਘਰਾਂ ਵਿੱਚ ਪਿੰਡਾਂ 'ਚ ਨਹੀਂ ਸਨ ਰਹਿੰਦੇ ਜੰਗਲਾਂ ਪਹਾੜਾਂ 'ਚ ਜਾ ਕੇ ਰਹਿੰਦੇ ਸਨ ਤੇ ਜਦੋਂ ਵੀ ਲੋੜ ਪੈਂਦੀ ਸੀ ਮਜ਼ਲੂਮਾਂ ਦੀ ਰੱਖਿਆ ਵੀ ਕਰਦੇ ਸਨ ਮੁਗਲ ਜਾਲ ਸਿਪਾਹੀਆਂ ਦੇ ਨਾਲ ਇਹ ਲੜਦੇ ਸਨ। ਸਿੰਘਾਂ ਦੇ ਸਿਰਾਂ ਦੇ ਮੁੱਲ ਵੀ ਕਰਦੇ ਸਨ। ਹਾਲਾਤ ਬਹੁਤ ਖਰਾਬ ਹੋ ਗਏ ਸਨ। ਫਿਰ ਮਾਤਾ ਸਾਹਿਬ ਕੌਰ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੁਪਰਦੀ ਨੂੰ ਜਿਹਨਾਂ ਨੂੰ ਕਹਿੰਦੇ ਖਾਲਸੇ ਦੇ ਮਾਤਾ ਮਾਤਾ ਸਾਹਿਬ ਕੌਰ ਜੀ ਨੇ ਫਿਰ ਕਿਹਾ ਭਾਈ ਮਨੀ ਸਿੰਘ ਤੁਸੀਂ ਹੁਣ ਪੰਜਾਬ ਜਾਓ ਸ੍ਰੀ ਹਰਿਮੰਦਰ ਸਾਹਿਬ ਦੀ ਜਾ ਕੇ ਸੇਵਾ ਸੰਭਾਲ ਕਰੋ ਅੰਤਰੀ ਕੱਢਿਆ ਕਰੋ। ਦਾਸ ਮੇਟੀ ਕਰੀ ਥੋੜਾ ਥੋੜਾ ਇਤਿਹਾਸ ਛੱਡ ਕੇ ਕਹਿ ਰਹੇ ਹਨ ਕਿਸੇ ਦੇ ਮਨ ਜੇ ਨਾ ਵੀ ਸ਼ਾਇਦ ਭਾਈ ਸਾਹਿਬ ਕੁਝ ਭੁੱਲ ਗਏ ਨੇ ਕਿਉਂਕਿ ਸਮੇਂ ਦੀ ਮਜਬੂਰੀ ਹੈ। ਭਾਈ ਮਨੀ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਹਰਿਮੰਦਰ ਸਾਹਿਬ ਜੀ ਦੀ ਸੇਵਾ ਸੰਭਾਲ ਸੁਚੱਜੇ ਢੰਗ ਨਾਲ ਕਈ ਸ਼ੋਰ ਕੀਤੀ ਫਿਰ ਰੌਣਕ ਦਾ ਕਰ ਲੈ ਬੜੀ ਸਮਾਂ ਹੋ ਰਹੀ ਹੈ। ਸਿੰਘ ਜਿਹੜੇ ਨੇ ਹਾਲੇ ਵੀ ਜੰਗਲਾਂ 'ਚ ਪਹਾੜਾਂ 'ਚ ਪਹੁੰਚਦੇ ਰਹਿੰਦੇ ਨੇ ਜਿਹੜੇ ਲੜਾਕੂ ਸਿੰਘ ਜੋਧੇ ਸੂਰਮੇ ਸਿੰਘ ਜਗਾਦੂ ਸਿੰਘ ਹੁਣ ਕਮਾਲ ਦੀ ਗੱਲ ਹੈ ਐਸਾ ਸਮਾਂ ਵੀ ਹੈ ਜਿਹੜਾ ਸਿੱਖ ਦਾ ਪਤਾ ਦੱਸੇ ਇੱਥੇ ਸਿੱਖ ਰਹਿੰਦਾ ਉਹਨੂੰ 10 ਰੁਪਏ ਨਾ ਜਿਹੜਾ ਸਿੱਖ ਦਾ ਸਿਰ ਵੱਢ ਕੇ ਜਾਵੇਗਾ
ਉਹਨੂੰ 80 ਰੁਪਏ ਇਨਾਮ, ਉਸ ਵੇਲੇ ਦੇ 80 ਰੁਪਏ ਅੱਜ ਦੇ ਹਜ਼ਾਰਾਂ ਦੇ ਬਰਾਬਰ ਨੇ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਨੇ, ਪਰ ਸਿੱਖ ਕੈਸੇ ਹੈ ਆਪੋ ਸਤਨਾਮ ਸੁਣ ਕੇ ਫਖਰ ਮਹਿਸੂਸ ਹੋਵੇਗਾ। ਦੋ ਸਿੱਖ ਜੰਗਲ ਵਿੱਚ ਜਾ ਰਹੇ ਸਨ, ਪਿੱਛੇ ਦੋ ਮੁਗਲ ਮੁਸਲਮਾਨ ਲੱਗੇ। ਕਹਿੰਦੇ ਦੋ ਸਿੰਘ ਨੇ ਜਿਹੜੇ ਇਹਨਾਂ ਦੇ ਸਿਰ ਵੱਢ ਕੇ ਲਾਹੌਰ ਲੈ ਕੇ ਜਾਵਾਂਗੇ, 80-80 ਰੁਪਈਏ ਇਨਾਮ ਮਿਲੇਗਾ। ਇਹ ਦੋਨੋਂ ਮੁਸਲਮਾਨ ਸੋਚਦੇ, ਪਰ ਦਾਲ ਇੱਕ ਜਗ੍ਹਾ ਦੋਨੋਂ ਸਿੰਘ ਰੁਕੇ, ਦੁਪਹਿਰ ਸਿੰਘ ਅੱਜ ਔਖੇ ਸਮੇਂ ਸਿੱਖਾਂ ਦਾ ਕਿਰਦਾਰ ਕੈਸਾ ਆਪੋ ਸੰਤਾ ਜੀਵਨ ਕੈਸਾ, ਇੱਕ ਦੂਸਰੇ ਨੂੰ ਦੇਖਿਆ। ਕਹਿੰਦੇ ਕਿ ਭੁੱਖ ਲੱਗੀ ਹੈ, ਲੰਗਰ ਛੱਡ ਲਈਏ, ਇੱਕ ਦੂਸਰੇ ਨੂੰ ਕਹਿੰਦੇ ਦੋਨੋਂ ਸਿੰਘ। ਤੇ ਇਹ ਜਿਹੜੇ ਮੁਸਲਮਾਨ ਨੇ, ਇਹ ਕਹਿੰਦੇ ਨੇ ਨਾਨਕਾਂ ਕੋਲ ਭਾਂਡਾ, ਕੋਈ ਬਰਤਨ ਨਹੀਂ, ਕੋਈ ਥੈਲਾ ਨਹੀਂ, ਕੋਈ ਅਨਾਜ ਨਹੀਂ, ਗੱਲ ਲੰਗਰ ਵੀ ਕਰਦੇ ਨੇ, ਦੇਖਦੇ ਆ ਭਲਾ ਕੀ ਖਾਂਦੇ ਨੇ। ਲੁਕ ਲੁਕ ਕੇ ਆ ਰਹੇ ਨੇ ਪਿੱਛੇ। ਇੱਕ ਸਿੰਘ ਨੇ ਕਿਹਾ ਲੰਗਰ ਛੱਡ ਲਈਏ, ਦੂਸਰਾ ਕਹਿੰਦਾ ਭੁੱਖ ਤੇ ਲੱਗੀ ਹੈ ਛੱਡ ਲਿਆ। ਇੱਕ ਸਿੰਘ ਨੇ ਜੇਬ ਵਿੱਚ ਰੁਮਾਲ ਕੱਢ ਕੇ ਧਰਤੀ ਤੇ ਵਿਛਾਇਆ, ਨਾ ਦੂਸਰੀ ਜੇਬ ਵਿੱਚ ਹੱਥ ਮਾਰਿਆ। ਇੱਕ ਮੁੱਠ ਪੁੱਜੇ ਹੋਏ ਚਨੇ ਨੇ ਮਿਲੇ ਬਾਬੋ ਸਾਧਾ, ਪੁੱਜੇ ਹੋਏ ਚਨੇ ਰੁਮਾਲ ਤੇ ਰੱਖ ਦਿੰਦੇ। ਦੂਸਰੇ ਸਿੰਘ ਨੇ ਵੀ ਜੇਬਾਂ ਖੋਲੀਆਂ, ਇੱਕ ਮੁੱਠ ਚਨਿਆਂ ਦੀ, ਪੁੱਜੇ ਹੋਏ ਛੋਲੇ ਚਨੇ ਉਹਦੀ ਜੇਬ ਚੋਂ ਨਿਕਲੇ, ਦੋ ਮੁੱਠ ਚਨੇ ਰੁਮਾਲ ਤੇ ਰੱਖ ਦਿੰਦੇ। ਤੇ ਹੁਣ ਦੋਨੋਂ ਹੱਥ ਜੋੜ ਕੇ ਖਲੋਤੇ, ਸਾਡੇ ਬਜ਼ੁਰਗਾਂ ਦੇ ਜੀਵਨ ਨੇ ਆਪੋ ਸਾਧਨਾ ਆਪਣੇ ਬੱਚਿਆਂ ਨੂੰ ਸੁਣਾਇਆ, ਕਰੀਏ ਬੇਟਾ ਤੁਸੀਂ ਦੁਨੀਆਂ ਦੀ ਭੀੜ ਵਿੱਚ ਗੁਆਚਣ ਵਾਸਤੇ ਨਹੀਂ, ਦੇਖੋ ਤੁਹਾਡੇ ਬਜ਼ੁਰਗਾਂ ਦੇ ਜੀਵਨ ਕੈਸੇ। ਦੋ ਮੁੰਡੇ ਚਾਹੁੰਦੇ ਨੇ ਹੱਥ ਜੋੜ ਕੇ ਅਰਦਾਸ ਕਰਦੇ ਨੇ, ਸਾਈਕਲ ਵੀ ਹਵਾਲੇ ਆ ਰਿਹਾ, ਤੇਰੀਆਂ ਦਿੱਤੀਆਂ ਦਾਤਾਂ ਵਿੱਚੋਂ ਲੰਗਰ ਹਾਜ਼ਰ ਹੈ, ਆਪ ਜੀ ਪ੍ਰਵਾਨ ਕਰੋ। ਪ੍ਰਵਾਨ ਹੋਇਆ ਲੰਗਰ ਅਤੁੱਟ ਵਰਤੇ ਆਪੋ ਸਤਨਾਮ। ਪਹਿਲਾਂ ਅਰਦਾਸ, ਫਿਰ ਆਵਾਜ਼ ਮਾਰੀ, ਗੁਰੂ ਕਾ ਲੰਗਰ ਹਾਜ਼ਰ ਹੈ, ਗੁਰੂ ਕਾ ਲੰਗਰ ਤਿਆਰ ਹੈ, ਕੋਈ ਲੋੜਵੰਦ ਹੈ ਤੇ ਆ ਕੇ ਛਕ ਲਵੇ ਆਪੋ ਸਤਨਾਮ। ਇੱਕ ਵਾਰੀ ਪਿਆਰ ਨਾਲ ਆਖੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਖੋ ਪਿਆਰ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ। ਹੁਣ ਦੋਨੋਂ ਮੁਸਲਮਾਨ ਸੋਚਦੇ, ਦੋ ਮੁੱਠ ਚਨੇ, ਉਹ ਵੀ ਕਹਿੰਦੇ ਨੇ ਕੋਈ ਭੁੱਖ ਹੈ ਤੇ ਆ ਕੇ ਖਾ ਲੋ, ਦੇਖਦੇ ਆ ਖਵਾਉਂਦੇ ਨੇ ਤੇ ਐਵੇਂ ਗੱਲਾਂ ਹੀ ਕਰਦੇ ਆ। ਦੋਨੋਂ ਮੁਸਲਮਾਨ ਚੋਰੇ ਇਹਨਾਂ ਗੱਲਾਂ ਪਏ ਸੀ, ਤਲਵਾਰਾਂ ਤਾਂ ਹੋਈਆਂ ਹੋਈਆਂ ਨੇ, ਗੁੱਸਾ ਕਹਿੰਦੇ ਸਿੰਘ ਜੀ ਭੁੱਖ ਲੱਗੀ ਆ। ਦੋਨਾਂ ਸਿੰਘਾਂ ਨੇ ਇੱਕ ਦੂਸਰੇ ਵੱਲ ਦੇਖਿਆ, ਚਿਹਰੇ ਤੇ ਮੁਸਕਰਾਹਟ ਆਈ, ਅੱਖਾਂ ਕੱਚ ਇਸ਼ਾਰਾ ਹੋਇਆ, ਖੁਸ਼ ਹੋਏ। ਦੋ ਮੁੱਟ ਚਾਹੁੰਦੇ ਸੀ, ਇੱਕ ਇੱਕ ਮੁੱਠ ਚਾਹੇ ਦੋਨਾਂ ਮੁਸਲਮਾਨਾਂ ਨੂੰ ਦੇ ਦਿੱਤੇ। ਰੁਮਾਲ ਚਾ ਰਿਹਾ, ਰੁਮਾਲ ਝਾੜ ਕੇ ਜੇਬ ਵਿੱਚ ਪਾ ਲਿਆ ਤੇ ਕਹਿਣ ਲੱਗੇ ਕਲਗੀਆਂ ਵਾਲਿਆ ਕਿਤਨਾ ਤਿਆਰ ਹੋ ਗਏ, ਕਲਗੀਆਂ ਵਾਲਿਆ ਕਿਤਨਾ ਤਿਆਰ ਹੋ ਗਏ, ਸੇਵਾ ਦਾ ਮੌਕਾ ਦਿੰਦਾ ਹੈ ਗੁਰੂ ਆਪੋ ਸਤਨਾਮ, ਸੇਵਾ ਦਾ ਮੌਕਾ ਦਿੰਦਾ ਤੇਰਾ ਸ਼ੁਕਰ ਹੈ। ਜਕਾਰਾ ਬੁਲਾਇਆ, ਇਹ ਨਹੀਂ ਕਿਹਾ ਖਤਮ ਹੋ ਗਿਆ, ਕਹਿਣ ਲੱਗੇ ਅਬ ਤੋ ਲੰਗਰ ਬਸਤ ਪਏ ਹੈ ਆਪੋ ਸਤਨਾਮ, ਜਕਾਰਾ ਬੁਲਾ ਕੇ ਤੁਰ ਪਏ।
ਉਹ ਜਿਹੜੇ ਮੁਸਲਮਾਨ ਸਤ ਸਿੱਖਾਂ ਨੂੰ ਮਾਰਨ ਆਏ ਸਿਰ ਵੱਢ ਕੇ ਇਨਾਮ ਲਾਉਂਦੇ ਥੋੜੇ ਥੋੜੇ ਜਣੇ ਹਾਲੇ ਮੂੰਹ ਚਪਾਏ ਸਨ ਚੰਗੀ ਤਰ੍ਹਾਂ ਚਵਾਏ ਵੀ ਨਹੀਂ ਜਿਸ ਨੇ ਮੁਸਲਮਾਨਾਂ ਨੇ ਦੇਖਿਆ ਅਸੀਂ ਇਹਨਾਂ ਨੂੰ ਮਾਰਨ ਆਏ ਹਾਂ ਸਾਨੂੰ ਜਣੇ ਖਵਾ ਕੇ ਆਪਣੇ ਗੁਰੂ ਦਾ ਸ਼ੁਕਰ ਕਰਕੇ ਚੱਲ ਗਏ ਜਿੱਥੇ ਸਿੱਖ ਖਲੋਤੇ ਸਨ ਉੱਥੋਂ ਮਿੱਟੀ ਲੈ ਕੇ ਇਹਨਾਂ ਮੁਸਲਮਾਨਾਂ ਨੇ ਆਪਣੇ ਮੱਥੇ ਤੇ ਲਾਈ ਤੇ ਕਹਿਣ ਲੱਗੇ ਸਿੱਖੋ ਉਹ ਕਾਸ਼ ਗੁਰੂ ਗੋਬਿੰਦ ਸਿੰਘ ਸਾਡਾ ਗੁਰੂ ਹੁੰਦਾ ਆਖੋ ਸਤਨਾਮਾ ਤੁਹਾਨੂੰ ਮਾਰੇ ਹਾਣੇ ਤੁਹਾਨੂੰ ਪਤਾ ਵੀ ਹੈ ਬੇਬੀ ਜੋਸ਼ੀ ਸਾਨੂੰ ਖਵਾ ਕੇ ਗੁਰੂ ਦਾ ਸ਼ੁਕਰ ਕਰਕੇ ਚੱਲ ਪਏ ਤਾਂ ਤੁਹਾਡਾ ਗੁਰੂ ਗੋਬਿੰਦ ਸਿੰਘ ਤੇ ਤੁਹਾਨੂੰ ਤੁਸੀਂ ਆਖੋ ਸਤਨਾਮਾ ਇੱਥੇ ਜੋ ਸੁਣਾ ਕੇ ਕਲਗੀਆਂ ਵਾਲੇ ਤੱਕ ਪਹੁੰਚੇਗਾ ਆਖੋ ਸਤਨਾਮ ਇੱਕ ਵਾਰ ਰਸਮਾਂ ਜ਼ਿਕਰ ਕਰੋ ਪਿਆਰ ਨਾਲ ਆਖੋ ਸਤਨਾਮ ਸ੍ਰੀ ਕੀ ਮਾਂ ਦੱਸਿਆ ਐਸੇ ਹਾਲਾਤਾਂ ਵਿੱਚ ਵੀ ਸਿੱਖਾਂ ਦਾ ਜੀਵਨ ਕਿੰਨਾ ਜਿਹੜਾ ਮਾਰਨ ਆਇਆ ਉਹਨੇ ਖਵਾ ਦੇ ਆਖੋ ਸਤਨਾਮ ਦਰਬਾਰ ਸਾਹਿਬ ਦੀ ਸੇਵਾ ਕਰਦਿਆਂ ਕਰਦਿਆਂ ਮਨ ਵਿੱਚ ਆਇਆ ਕਿ ਉਹਨਾਂ ਸਿੱਖਾਂ ਨੂੰ ਦਰਾਂ ਵਿੱਚ ਇਕੱਠਾ ਕੀਤਾ ਜਾਵੇ ਦੀਵਾਲੀ ਤੇ ਵਿਸਾਖੀ ਦੋ ਦਿਨਾਂ ਦੇ ਭਾਰੀ ਜੋੜ ਮੇਲੇ ਹੁੰਦੇ ਸਨ ਭਾਈ ਮਨੀ ਸਿੰਘ ਲਾਹੌਰ ਦਾ ਗਵਰਨਰ ਸਰਕਾਰੀ ਆਪਣਾ ਬੜਾ ਚਾਹੁੰਦਾ ਉਹਦੇ ਘਰੋਂ ਆ ਗਿਆ ਇਹ ਈਸ਼ਵਰ ਅਸੀਂ ਸਿੱਖਾਂ ਦਾ ਇਕੱਠ ਕਰਨਾ ਚਾਹੁੰਦੇ ਹਾਂ ਕਹਿਣ ਲੱਗਾ ਠੀਕ ਹੈ 10,000 ਰੁਪਇਆ ਦੇਣਾ ਪਵੇਗਾ ਉਸ ਵੇਲੇ ਦਾ 10,000 ਜਿਹਦੀ ਅੱਜ ਕੀਮਤ ਲੱਖਾਂ ਬਣਦੀ ਸਮੇਂ ਨਾਲ ਕਰੰਸੀ ਦਾ ਫਰਕ ਹੁੰਦਾ ਹੈ ਹੁਣ ਆਪਾਂ ਇੰਗਲੈਂਡ ਤੋਂ ਇੱਕ ਪਾਉਂਡ ਲਈਏ ਤੇ ਇੱਥੇ ਦੇ 100 ਰੁਪਏ ਬਣਦੇ ਉੱਥੇ ਦਾ 1,000 ਦੇ ਤੇਰਾ ਲੱਖ ਬਣਦਾ ਹੈ ਫਰਕ ਹੁੰਦਾ ਸਮੇਂ ਸਮੇਂ ਦੀ ਗੱਲ ਹੈ 10,000 ਦਾ ਫੈਸਲਾ ਭਾਈ ਮਨੀ ਸਿੰਘ ਨੇ ਜਿੱਥੇ ਜਿੱਥੇ ਸਿੱਖ ਸੂਰਮੇ ਠਹਿਰਿਆ ਅਲੱਗ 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 ਚਿੱਠੀਆਂ ਭੇਜ ਦਿੱਤੀਆਂ ਈਸ਼ਵਰੀ ਖਾਲਸੇ ਦਾ ਭਾਰੀ ਇਕੱਠ ਕਰਨਾ ਹੈ ਸ੍ਰੀ ਦਰਬਾਰ ਸਾਹਿਬ ਤਿਆਰੀਆਂ ਹੋ ਗਈਆਂ ਹੁਣ ਇਹ ਜਿਹੜਾ ਜਕਰੀਆ ਖਾਨ ਦਾ ਇਸ ਨੂੰ ਪਤਾ ਲੱਗ ਗਿਆ ਸੀ ਖਾਲਸਾ ਦਾ ਇਕੱਠ ਕਰਨਾ ਇਸ ਨੇ ਸਲਾਹ ਕੀਤੀ ਆਪਣੇ ਦਰਬਾਰੀਆਂ ਲਖਪਤ ਰਾਏ ਨੇ ਇਹਦਾ ਫੌਜਦਾਰ ਸੀ ਕਿ ਜਿਸ ਸਿੰਘ ਇਕੱਠੇ ਹੋਣ ਤੇ 4 ਚਪੇਰਿਓ ਹਮਲਾ ਕਰਕੇ ਸਾਰੇ ਸਿੰਘਾਂ ਨੂੰ ਖਤਮ ਕਰ ਇੱਧਰ ਬੋਰੀਆਂ ਤਿਆਰੀਆਂ ਹੋ ਗਈਆਂ ਸੰਗਤਾਂ ਚ ਬੜਾ ਉਤਸ਼ਾਹ ਭਾਈ ਮਨੀ ਸਿੰਘ ਜੀ ਨੂੰ ਪਤਾ ਲੱਗਾ ਕਿ ਇਹਨਾਂ ਮੁਗਲਾਂ ਦੀ ਨੀਅਤ ਮਾੜੀ ਹੈ ਜਿੰਨੀ ਜਲਦੀ ਰੁਕ ਸਕਿਆ ਜਗ੍ਹਾ ਜਗ੍ਹਾ ਸਿੱਖਾਂ ਨੂੰ ਭੇਜਿਆ ਕਿ ਜਥਿਆਂ ਤੋਂ ਰੋਕ ਲਿਓ ਕੋਈ ਆਵੇ ਨਾ ਕਿਉਂ ਮੁਗਲ ਫੌਜਾਂ ਨੇ ਘੇਰਾ ਪਾਉਣਾ ਹੁਣ ਜਿਹੜੇ ਸਿੰਘ ਸੱਤ ਤਿਆਰੀਆਂ ਕਰੀ ਬੈਠੇ ਸਨ ਭਾਈ ਮਨੀ ਸਿੰਘ ਦਾ ਇਤਨਾ ਸਤਿਕਾਰ ਸੀ ਕਿ ਉਹ ਜੋ ਭਾਈ ਸਾਹਿਬ ਨੇ ਕਿਹਾ ਅਸੀਂ ਉਹ ਵੀ ਕਰਨਾ ਰੁਕ ਗਏ ਇਕੱਠ ਤੇ ਹੋਇਆ ਔਰ ਉਹਨਾਂ ਨਹੀਂ ਹੋਇਆ ਜਿਹਨਾਂ ਨੂੰ
ਤੇ ਬਗਲਾ ਦੀ ਚਕਰੀਆ ਕਰਨ ਦੀ ਚਾਲ ਤੇ ਫੇਰ ਹੋ ਗਈ ਗੁੱਸਾ ਕਿ ਘੱਟ ਵੱਡਾ ਨਹੀਂ ਹੋਇਆ ਅਸੀਂ ਸਾਰੇ ਸਿੱਖਾਂ ਨੂੰ ਖਤਮ ਕਰਨਾ ਸੀ ਉਹ ਸਾਡੀ ਚਾਲ ਕਾਮਯਾਬ ਨਹੀਂ ਹੋਈ ਤੇ ਪਿਆ 10,000 ਰੁਪਇਆ ਦਿਓ ਭਾਈ ਹਰੀ ਸਿੰਘ ਜੀ ਨੇ ਸੁਣਿਆ ਕਿ ਕਿਹਾ 10,000 ਤਾਂ ਪਹਿਲਾਂ ਸੀ ਜੇ ਕਿ ਘੱਟ ਵੱਡਾ ਸੰਗਤਾਂ ਆਉਂਦੀਆਂ ਚੜ੍ਹ ਪਾਉਂਦੀ ਚੜ੍ਹਦੀ ਹੋਈ ਤੇ ਨਾਲੇ ਖੁਸ਼ੀ ਵਾਲੇ ਖਿਲਾਫੀ ਕੀਤੀ ਹੈ ਤੁਸੀਂ ਵਾਦਾ ਨਿਭਾਇਆ ਨਹੀਂ ਤੁਸੀਂ ਮੁਗਲ ਫੌਜਾਂ ਦਾ ਘੇਰਾ ਪਵਾ ਦਿੱਤਾ ਇਸ ਕਰਕੇ ਸੰਗਤਾਂ ਨਹੀਂ ਆਈ ਹੁਣ ਗੁੱਸਾ ਤਾਂ ਇਹ ਕਿ ਅਸੀਂ ਸਾਰੇ ਸਿੱਖਾਂ ਵਿੱਚ ਲਗਾ ਇਕੱਠੇ ਹੋਇਆ ਖਤਮ ਕਰਨਾ ਸੀ ਬਹਾਨਾ 10,000 ਤੱਕ ਤੇ ਭਾਈ ਮਨੀ ਸਿੰਘ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਗਾਇਆ ਗਿਆ ਕੈਦ ਕੀਤਾ ਗਿਆ ਭਾਈ ਸਾਹਿਬ ਜੀ ਦੇ ਨਾਲ ਜਿਹੜੇ ਸਿੰਘ ਸੂਰਮੇ ਨੇ ਉਹ ਵੀ ਜੀਵਨ ਬਣ ਕੈਦ ਕੀਤਾ ਗਿਆ ਫਿਰ ਜਕਰੀਆ ਖਾਨ ਉਹਦੇ ਦਰਬਾਰੀ ਤੇ ਜਿਵੇਂ ਅੱਜ ਕੱਲ੍ਹ ਜੱਜ ਫੈਸਲਾ ਕਰਦੇ ਆ ਨਾ ਪਹਿਲਾਂ ਮੌਲਵੀ ਪਦਵੇ ਭਾਈ ਮਨੀ ਸਿੰਘ ਨੂੰ ਭਰੇ ਦਰਬਾਰ ਚ ਗਿਆ ਤੁਸੀਂ 10,000 ਨਹੀਂ ਦਿੱਤਾ ਤੇ ਭਾਈ ਮਨੀ ਸਿੰਘ ਕਹਿਣ ਲੱਗੇ ਤੁਸੀਂ ਵਾਅਦਾ ਤੋੜਿਆ ਤੁਸੀਂ ਕਿਹਾ ਸੀ ਤੁਸੀਂ ਸਮਾਗਮ ਕਰੋ ਕੋਈ ਹਮਲਾ ਨਹੀਂ ਹੋਵੇਗਾ ਪਰ ਤੁਸੀਂ ਮੁਗਲ ਫੌਜਾਂ ਦੀ ਤਿਆਰੀ ਰੱਖੀ ਸਿੱਖਾਂ ਨੂੰ ਖਤਮ ਕਰਨ ਵਾਸਤੇ ਇਸ ਵਾਸਤੇ ਅਸੀਂ ਸਮਾਗਮ ਹੀ ਨਹੀਂ ਕੀਤਾ ਪੈਸੇ ਕਾਹਦੇ ਹਨ ਜਕਰੀਆ ਖਾਨ ਕਹਿਣ ਲੱਗਾ ਫਿਰ ਮੁਸਲਮਾਨ ਬਣ ਦਿਓ ਸਾਰੇ ਸਿੱਖੀ ਛੱਡ ਦਿਓ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਧਰਮ ਕੋਈ ਮਾੜਾ ਨਹੀਂ ਹੁੰਦਾ ਸਾਰੇ ਧਰਮ ਚੰਗੇ ਪਰ ਕਿਸੇ ਨੂੰ ਲਾਲਚ ਨਾ ਧੱਕੇ ਨਾ ਆਪਣੇ ਧਰਮ ਚ ਲੈ ਕੇ ਆਉਣਾ ਇਹ ਗੁਣਾ ਹੈ ਆਪੋ ਸਤਨਾਮ ਸਿੰਘ ਸਾਡੇ ਗੁਰੂ ਨਾਨਕ ਦੇ ਘਰ ਦਾ ਉਪਦੇਸ਼ ਹੈ ਜੇ ਸਾਰੇ ਕੋਈ ਬੋਲੇ ਆਰਾਮ ਆਰਾਮ ਕੋਈ ਲਾਏ ਕੋਈ ਸੇਵੇ ਖੁਸ਼ਾਈਆਂ ਕੋਈ ਨਾਏ ਵਰਤੇ ਚ ਸੰਸਾਰ ਚ ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਹੈ ਜਿਹਦੇ ਚ ਸਾਰੇ ਧਰਮਾਂ ਦਾ ਮਾਨ ਹੈ ਆਪੋ ਸਤਨਾਮ ਸਾਰੇ ਨਾਮ ਇਹਦੇ ਕਿਸੇ ਨੂੰ ਮਾੜਾ ਨਹੀਂ ਤੇ ਜਕਰੀਆ ਖਾਨ ਕਿਉਂਕਿ ਨੀਅਤ ਮਾੜੀ ਹੈ ਤੇ ਚੰਗੀਆਂ ਗੱਲਾਂ ਬੰਦਾ ਕਿੱਥੇ ਸੁਣਦਾ ਕਹਿਣ ਲੱਗਿਆ 90 ਸਾਲ ਦੀ ਉਮਰ ਹੈ ਭਾਈ ਮਨੀ ਸਿੰਘ 90 ਸਾਲ ਬਜ਼ੁਰਗ ਹੋ ਦੁੱਖ ਸਹਿ ਨਹੀਂ ਸਕੋਗੇ ਤੇ ਭਾਈ ਮਨੀ ਸਿੰਘ ਕਹਿਣ ਲੱਗੇ ਰੋਮ ਰੋਮ ਵਿੱਚ ਗੁਰੂ ਨਾਨਕ ਦੀ ਬਾਣੀ ਹੈ ਆਪੋ ਸਤਨਾਮ ਜਿਹੜੇ ਭਾਈ ਮਨੀ ਸਿੰਘ ਦੇ ਨਾਲ ਸਿੱਖ ਨੇ ਪਹਿਲਾਂ ਇਹਨਾਂ ਨੂੰ ਸ਼ਹੀਦ ਕੀਤਾ ਜਾਏ ਫਿਰ ਭਾਈ ਮਨੀ ਸਿੰਘ ਫੈਸਲਾ ਕਿਹਾ ਅਕਾਲ ਸ਼ਾਹ ਲਾਹੌਰ ਢਿੰਡੋਰਾ ਮੇਰੇ ਅੱਗੇ ਕਿਸੇ ਦੀਆਂ ਬਾਹਾਂ ਵੱਡੀਆਂ ਕਿਸੇ ਦੀਆਂ ਲੰਦਾਂ ਵੱਡੀਆਂ ਫਿਰ ਗਰਦਨ ਸਿਰ ਸ਼ੀਸ਼ ਮਾਰ ਗਿਆ ਔਰ ਇੱਕ ਸਿੰਘ ਉਸਨੂੰ ਦਰਖਤ ਦੇ ਨਾਲ ਉਲਟਾ ਲਟਕਾਇਆ ਭੁਪਿੰਦਰ ਸਿੰਘ ਆਪੋ ਸਤਨਾਮ ਭਾਈ ਗੋਬਿੰਦ ਸਿੰਘ ਉਲਟਾ ਲਟਕਾਇਆ ਲੱਤਾਂ ਉੱਪਰ ਬਣ ਦਿੱਤੀਆਂ ਸਿਰ ਥੱਲੇ ਕਾਜੀ ਹੱਥ ਵਿੱਚ ਮਾਲਾ ਹੈ ਜਿਹੜੀ ਖੁਦਾ ਵੱਲ ਇਸ਼ਾਰਾ ਕਰਦੀ ਹੈ ਪਰ ਜ਼ੁਲਮ ਕਰਦੇ ਆਪੋ ਸਤਨਾਮ ਖੁਦਾ ਦੇ ਪਿਆਰ ਦੇ ਨਾਲ ਮੁਸ਼ਕਲ ਇਹ ਹੈ ਕਿ ਕਈ ਵਾਰੀ ਅਸੀਂ ਜਿਹਨੂੰ ਜੁੱਟਦੇ ਹਾਂ ਨਾ ਉਸਨੂੰ ਆਪਣਾ ਸਮਝਣ ਕੋਈ ਦੂਸਰਿਆਂ ਵਿੱਚ ਨਹੀਂ ਦੇਖਦੇ ਇਸ ਵਾਸਤੇ ਉਹਦੇ ਨਾਮ ਤੇ ਲੜਾਈਆਂ ਹੁੰਦੀਆਂ ਆਪੋ ਸਤਨਾਮ ਦਾਸ ਨੇ ਸਵੇਰੇ ਵੀ ਕਿਹਾ ਰਾਮ ਕਹਿੰਦੇ ਸਾਰਿਆਂ ਚ ਰਾਮ ਖੁਦਾ ਕਹਿੰਦੇ ਸਾਰੇ ਚ ਖੁਦਾ ਵਾਹਿਗੁਰੂ ਕਹਿੰਦੇ ਸਾਰਿਆਂ ਚ ਵਾਹਿਗੁਰੂ ਦੇਖੋ ਕਿਹਦੇ ਨਾਲ ਲੜੋਗੇ ਫਿਰ ਆਪੋ ਸਤਨਾਮ
வேண்டியது மேலா ராமன், வேண்டியது மேலா குரார், வேண்டியது மேலா பயங்குருவர், வேண்டியது மேலா கால்மல்லா வாங்க நடக்க தோணி காப்போ சொல்றாங்க. அஸ்வீர் அப்படின்னு சொல்றாங்க. இருக்கு சாண்டு தேடி சொல்லியேன் வரும் சொன்னே ஒன்று பேச நாம் நல்கி யார் கோட்டி போய் நாம் அழகாக ਉਪਰੋਂ ਪੈਰਾਂ ਦੇ ਕੋਲੋਂ ਚਮੜੀ ਉਤਾਰਨੀ ਸ਼ੁਰੂ ਕੀਤੀ ਕਾਕੋ ਸਤਨਾਮ ਰੱਬੀ ਦੇ ਨਾਲ ਚਮੜੀ ਉਤਾਰਨੀ ਸ਼ੁਰੂ ਕੀਤੀ ਜਿਉਂ ਉੱਪਰ ਪੈਰਾਂ ਨੂੰ ਚਮੜੀ ਉਤਾਰਨੀ ਸ਼ੁਰੂ ਕੀਤੀ ਖੂਨ ਦੀ ਫੁਹਾਰ ਨਿਕਲਦੀ ਪਈ ਹੈ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਰ ਰਹੇ ਆਖੋ ਸਤਨਾਮ ਪੈਰਾਂ ਦੇ ਕੋਲੋਂ ਖੂਨ ਸਿਮਦਾ ਸਿਮਦਾ ਸਾਰੇ ਸਰੀਰ ਨੂੰ ਹੁੰਦਾ ਚਿਹਰੇ ਤੇ ਕੇਸਾਂ ਨੂੰ ਹੁੰਦਾ ਥੱਲੇ ਤਲਕੇ ਤੇ ਡਿੱਗਦਾ ਪਿਆ ਹੈ ਕਿਉਂ ਐਸਾ ਸਮਾਂ ਹੋਵੇਗਾ ਇੱਕ ਐਸੇ ਜਾਲ ਸਾਰੇ ਸਰੀਰ ਦੀ ਚਮੜੀ ਉਤਾਰੀ ਖਲੜੀ ਉਤਾਰੀ ਤੇ ਆਪਾਂ ਤਾਂ ਕਹਿੰਦੇ ਹਾਂ ਉੱਟੀਆਂ ਖਲਾਂ ਲਵਾਈਆਂ ਚਮੜੀ ਵੀ ਕਹਿੰਦੇ ਹਾਂ ਤੇ ਖਲ ਵੀ ਕਹਿੰਦੇ ਹਾਂ ਆਪੋ ਸਤਨਾਮ ਸ਼੍ਰੀ ਤੇ ਅੱਖਾਂ ਕੱਢੀਆਂ ਕਿਉਂ ਜਿਤਨੇ ਵੀ ਸਿੰਘ ਸਨ ਉਹਨਾਂ ਨੂੰ ਅਲੱਗ ਅਲੱਗ ਤਰੀਕੇ ਨਾਲ ਕਿਉਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ ਨਾ ਖਾਲਸਾ ਖੂਨ ਦੇ ਨਾਲ ਲਾਲ ਹੋਇਆ ਪਿਆ ਅਖੀਰ ਵਾਰੀ ਆਈ ਭਾਈ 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 ਸਿੰਘ ਜੀ ਭਾਈ ਮਨੀ ਸਿੰਘ ਜੀ 90 ਸਾਲ ਦੀ ਉਮਰ ਚੌਂਕੜਾ ਮਾਰ ਕੇ ਬੈਠੇ ਇੱਕ ਗੋਲ ਲੰਗਰ ਰਹੇ ਸਾਹਮਣੇ ਜਲਾਦ ਦੇ ਹੱਥ ਵਿੱਚ ਟੋਕਾ ਹੈ ਲੱਕੜਾਂ ਪਿੱਟਣ ਵਾਲਾ ਕਾਜੀ ਫਿਰ ਆ ਕੇ ਕਹਿੰਦਾ ਜਕਰੀਆ ਖਾਨ ਮਾਫ ਕਰ ਦੇਵੇਗਾ ਸਿੱਖੀ ਛੱਡੋ ਮੁਸਲਮਾਨ ਬਣ ਜਾਓ ਤੇ ਭਾਈ ਮਨੀ ਸਿੰਘ ਕਹਿੰਦੇ ਮਨੀਆ ਮਨੀ ਸਿੰਘ ਬਣਿਆ ਆਪੋ ਸਤਨਾਮ ਸਿੱਖੀ ਦੇ ਕੇਸਾਂ ਸਵਾਸਾਂ ਨਾਲ ਨਿਕਲੇ ਕਾਜੀ ਕਹਿਣ ਲੱਗਾ ਹੁਕਮ ਆਇਆ ਬੰਦ ਬੰਦ ਕੱਟਣ ਦਾ ਭਾਈ ਮਨੀ ਸਿੰਘ ਕਹਿੰਦੇ ਕਿ ਕੱਟੋ ਆਪੋ ਸਤਨਾਮ ਸਿੰਘ ਜੀ ਹੁਣ ਜਲਾਦ ਨੇ ਭਾਈ ਮਨੀ ਸਿੰਘ ਦਾ ਇੱਥੋਂ ਗੋਡ ਪਕੜਿਆ ਹੱਥ ਪਕੜਿਆ ਲੱਕੜ ਦੇ ਉੱਪਰ ਹੱਥ ਰੱਖ ਦਿੱਤਾ ਭਾਈ ਮਨੀ ਸਿੰਘ ਦਾ ਇੱਥੋਂ ਜਲਾਦ ਨੇ ਪਕੜਿਆ ਤੇ ਹੱਥ ਪਕੜ ਕੇ ਫਿਰ ਜ਼ੋਰ ਦੇ ਟੋਕਾ ਮਾਰਿਆ ਹੱਥ ਤਾਂ ਪਕੜਿਆ ਕਿ ਹਿੱਲੇ ਨਾ ਦਰਦ ਨਾਲ ਦਰਦ ਨਾਲ ਤੇ ਭਾਈ ਮਨੀ ਸਿੰਘ ਨੇ ਹੱਥ ਦੇ ਨਾਲ ਇੱਕ ਉਂਗਲ ਰੱਖ ਦਿੱਤੀ ਆਪੋ ਸਤਨਾਮ ਤੇ ਕਹਿਣ ਲੱਗੇ ਜਲਾਦ ਹੁਕਮ ਹੋਇਆ ਬੰਦ ਬੰਦ ਕੱਟਣ ਦਾ ਤੂੰ ਮੇਰੇ ਵੱਡੇ ਟੁਕੜੇ ਕਿਉਂ ਕਰਦਾ ਮੈਂ ਜਲਾਦ ਕਹਿਣ ਲੱਗਾ ਬਜ਼ੁਰਗ ਹੋ ਤਰਸ ਆ ਗਿਆ ਵੱਡੇ ਟੁਕੜੇ ਤਾਂ ਕਰਨ ਲੱਗਾ ਕਿ ਜਲਦੀ ਮਰ ਜਾਓਗੇ ਦੁੱਖ ਘੱਟ ਹੋਵੇਗਾ ਤੇ ਭਾਈ ਮਨੀ ਸਿੰਘ ਕਹਿਣ ਲੱਗੇ ਮੇਰੇ ਬਾਬੇ ਨਾਨਕ ਦਾ ਸ਼ਬਦ ਹੈ ਓ ਵਾਰੀ ਵੱਜਾ ਖੰਡੀਏ ਵੱਜਾ ਓ ਸਾਹਿਬ ਕੇ ਨਾਮੇ ਪੋਟਾ ਪੋਟਾ ਕਰਕੇ ਵਾਹਿਗੁਰੂ ਤੇਰੇ ਨਾਮ ਤੋਂ ਗੁਰਬਾਨ ਬਣਾ ਕੋ ਸਤਨਾਮ ਅੱਜ ਮੌਕਾ ਮਿਲਿਆ ਮੇਰੇ ਛੋਟੇ ਛੋਟੇ ਟੁਕੜੇ ਕਹਿ ਰਹੇ ਆਪੋ ਸਤਨਾਮ ਤੂੰ ਸਿੱਖ ਦਾ ਸਿਰ ਤੇ ਆਰਾਮ ਹੋ ਗਿਆ ਜਲਾ ਰਾਜੀ ਹਜ਼ਾਰਾਂ ਲੋਕ ਖਲੋਤੇ ਨੇ ਪ੍ਰਕਾਸ਼ ਚੌਂਕ ਵਿੱਚ ਉਹਨੇ ਇਹ ਹੱਥ ਰੱਖਿਆ ਹੋਇਆ ਇੱਕ ਉਂਗਲ ਨਾਲ ਰੱਖੀ ਹੈ ਜਿਵੇਂ ਜਲਾਦ ਨੇ ਟੋਕਾ ਮਾਰਿਆ ਤੇ ਪਹਿਲੇ ਬੂਟੇ ਜਿਹੜੇ ਨੇ ਇਹ ਹੱਥ ਨਾਲ ਅੱਲਾ ਕੋਲ ਡਿੱਗੇ ਨੇ ਭਾਈ ਮਨੀ ਸਿੰਘ ਜੀ ਤਾਂ ਕਰੋ ਤੁਸੀਂ ਆਪੋ ਸਾਨਾ ਇਹ ਕੁਰਿਆ ਕਰੋ ਤਾਂ ਭਾਈ ਮਨੀ ਸਿੰਘ ਜੀ ਆਖੋ ਤਾਂ ਭਾਈ ਮਨੀ ਸਿੰਘ ਜੀ ਦੇ ਨਾਲ ਤਾਂ ਤਾਂ ਸਰਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪੋ ਪਿਆਰ ਮਾਰ ਤਾਂ ਤਾਂ ਸਰਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪੋ ਤੁਸੀਂ ਤਾਂ ਤੁਹਾਡੇ ਸਿੰਘ ਤਾਂ ਤੁਹਾਡੇ ਜੀ ਦੇ
फिर दूसरा पूरा अगले मोटे कटे गए, फिर एक होता फिर न्यू करते करते छोटे छोटे टुकड़े करते गए। जदों पहला टोका मारिया ते भाई साहब जी ने जपी साहब का पाठ शुरू किया। गुरु प्रसाद अक्षारे गुरु एक ओंकार सतनाम करता गुरु निर्भाव निर्भय अकाल पुरख अज अमीश है गुरु प्रसाद। इधर टुकड़े हो गए छोटे छोटे बंद बंद कटिया जा रहा है। जब जी साहब का पाठ मंगा रहा लकीर भाई साहब जी ने जिस शहीद किया जब जी साहब ने पाठ का संपूर्ण हो गया आपको साधना करो कृपा जी को सारे जितनी नाम प्याया है काल नाम के गुजरे इतनी छुट्टी नाल तो भाई मनी सिंह जी अपने साथियों समेत शहीद हुए उन्हां शहीदियां विचों इह सिक्खी साडे कोल है आपको साधना। अगर ऐसे शहीद ना होते या जो वर्ग थे किसी निशान सब ना जुड़ते जिते जिते जिस जिस मुल्क सिख संगतां बैठिया ने अपने घर बार रब घर के करते ने सोने गुरु घर बनाए ने केसरी निशान सब जुड़ते ने पर प्रदेश अज भी उही है। कोई बोले राम राम कोई गुनाए कोई सेवे गुसाइया कोई अलाए ना को बैरी नहीं बिगाड़ना सकल संग हमको बनाई मुसलमान आवे जियाया हिंदी हिंदू आवे जैनी होती पारसी ईसाई कोई भी आवे गुरु नानक दा घर सब दा साझा कर आपको सतनाम श्री वाहेगुरु। आओ हुण आखरी पंक्ति पढ़ के करिए समाप्ति अज दा दिन भाई मनी सिंह जी शहीदी का दिन। ਇਹਨਾਂ ਸ਼ਹੀਦੀਆਂ ਵਿੱਚ ਹੀ ਫਿਰ ਖਾਲਸਾ ਰਾਜ ਨਿਕਲਿਆ ਆਖੋ ਸਾਧਨਾ ਸ੍ਰੀ ਵਾਹਿਗੁਰੂ। ਭਾਈ ਕੱਲ ਆਪਣਾ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਜੀਵਨ ਬਾਰੇ ਵਿਚਾਰ ਕਰਾਂਗੇ ਸਵੇਰ ਦੇ ਦੀਵਾਨ ਵਿੱਚ ਰਾਤ ਦੇ ਦੀਵਾਨ ਵਿੱਚ ਜਿਵੇਂ ਹੁਣ ਆਏ ਹੋਰ ਵੀ ਦੋ ਦੋ ਚਾਰ ਚਾਰ ਪਰਿਵਾਰਾਂ ਨੂੰ ਦੱਸੋ ਨਾਲ ਲੈ ਕੇ ਆਓ ਕਿਉਂਕਿ ਮੌਕੇ ਹੀ ਹੁੰਦੇ ਨੇ ਸਾਸਾਂ ਵਿੱਚ। ਅਰਦਾਸ ਧਿਆਨ ਨਾਲ ਸੁਣਿਆ ਕਰੀਏ ਇਹ ਅਰਦਾਸ ਯਕੀਨ ਵੀ ਕਿਹਾ ਜਾਂਦਾ ਹੈ ਆਪੋ ਸਾਧਨਾ ਨਾਮ ਸ੍ਰੀ ਵਾਹਿਗੁਰੂ। ਜੋ ਕਹਿਣਾ
Adevărul are multe cărți, va mai multe.